ਹੈਲੋ ਐਂਡ ਵੈਲਕਮ ਟੂ ਰੇਸ ਅਕੈਡਮੀ ਅਫੀਸ਼ੀਅਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਕਾਊਂਟਸ ਫॉर ਪਟਵਾਰੀ ਐਗਜ਼ਾਮ। ਸੋ ਤੁਹਾਨੂੰ ਪਤਾ ਕਿ ਅਕਾਊਂਟਸ ਪਟਵਾਰੀ ਵਾਸਤੇ ਕਿੰਨਾ ਇੰਪੋਰਟੈਂਟ ਹੈ ਐਂਡ ਤੁਹਾਨੂੰ ਅਕਾਊਂਟਸ ਦਾ ਕਾਫੀ ਮੁਸ਼ਕਿਲ ਨਾਲ ਸਾਹਮਣਾ ਕਰਨਾ ਪੈਂਦਾ। ਕਹਿਣ ਦਾ ਮਤਲਬ ਤੁਹਾਨੂੰ ਅਕਾਊਂਟਸ ਇੰਨੇ ਵਧੀਆ ਢੰਗ ਦੇ ਨਾਲ ਕਿਤੇ ਵੀ ਨਹੀਂ ਮਿਲਦਾ ਹੋਣਾਗਾ, ਜਿਵੇਂ ਕਿ ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ। ਤੁਹਾਨੂੰ ਪਤਾ ਕਿ 17 ਲਗਭਗ ਲੈਕਚਰ ਆ ਜਿਹੜੇ ਰੇਸ ਅਕੈਡਮੀ 'ਤੇ ਪਏ ਹੀ ਪਏ ਆ, ਠੀਕ ਹੈ। ਸੋ ਥੋੜ੍ਹਾ ਜਿਹਾ ਉਹ ਤੁਸੀਂ ਕਹਿ ਸਕਦੇ ਹੋ ਵੀ ਇੱਕ ਟਾਈਮ ਵਾਸਤੇ ਰੋਕਿਆ ਗਿਆ ਸੀਗਾ। ਸੋ ਹੁਣ ਆਪਾਂ ਅਕਾਊਂਟਸ ਨੂੰ ਥੋੜ੍ਹਾ ਜਿਹਾ ਹੋਰ ਅੱਗੇ ਲੈ ਕੇ ਜਾਵਾਂਗੇ। ਯਾਨੀ ਇਹ ਨਹੀਂ ਮੈਂ ਕਹਿੰਦਾ ਕਿ 17 ਵੀਡੀਓਜ਼ ਤੋਂ ਆਪਾਂ ਅੱਗੇ ਲੈ ਕੇ ਜਾਵਾਂਗੇ। ਕਹਿਣ ਦਾ ਮਤਲਬ ਆਪਾਂ ਇੱਕ ਤਰ੍ਹਾਂ ਨਾਲ ਵਧੀਆ ਢੰਗ ਨਾਲ ਹੋਰ ਸਟਾਰਟ ਕਰਾਂਗੇ। ਤੁਹਾਨੂੰ ਆਪਣੇ ਆਪ ਕਲਾਸ ਦੇ ਵਿੱਚ ਜਾ ਕੇ ਪਤਾ ਲੱਗੂਗਾ। ਲਾਈਵ ਕਲਾਸ ਆ, ਫ੍ਰੀ ਕਲਾਸ ਹੈ ਅਨਅਕੈਡਮੀ 'ਤੇ। ਜਿਵੇਂ ਆਪਾਂ ਪਹਿਲਾਂ ਬਹੁਤ ਵਧੀਆ ਢੰਗ ਦੇ ਨਾਲ ਲੈਕਚਰ ਹਮੇਸ਼ਾ ਕਰਦੇ ਆਏ ਹਾਂ, ਕਿਉਂਕਿ ਜਦੋਂ ਵੀ ਮੈਂ ਪੜ੍ਹਾਇਆ ਕੋਈ ਚੀਜ਼ ਨੂੰ ਤਾਂ ਆਪਾਂ ਪੂਰੀ ਡਿਟੇਲ ਦੇ ਵਿੱਚ ਉਸ ਚੀਜ਼ ਨੂੰ ਸਮਝਿਆ ਗਾ, ਅਤੇ ਨਾਲ ਨਾਲ ਆਪਾਂ MCQ ਵੀ ਕੀਤੇ ਆ। ਸੋ ਬਹੁਤ ਵਧੀਆ ਢੰਗ ਦੇ ਨਾਲ ਆਪਾਂ ਅਕਾਊਂਟਸ ਕਰਾਂਗੇ, ਜਿਹੜਾ ਕਿ ਪਟਵਾਰੀ ਵਾਸਤੇ ਇੰਪੋਰਟੈਂਟ ਰਹੂਗਾ, ਜਾਂ ਫਿਰ ਅਕਾਊਂਟਸ ਕਿਸੇ ਵੀ ਐਗਜ਼ਾਮ ਦੇ ਵਿੱਚ ਆਉਂਦਾ ਗਾ। ਹਾਲਾਂਕਿ ਮੈਂ ਮੇਨ ਫੋਕਸ ਪਟਵਾਰੀ ਵਾਸਤੇ ਤਾਂ ਕਰਦਾ ਕਿਉਂਕਿ ਪਟਵਾਰੀ ਵਿੱਚ ਫਾਈਨੈਂਸ਼ੀਅਲ ਅਕਾਊਂਟਿੰਗ ਜ਼ਿਆਦਾ ਆਉਂਦੀ ਆ। ਸੋ ਫਾਈਨੈਂਸ਼ੀਅਲ ਅਕਾਊਂਟਿੰਗ ਹੀ ਆ ਜਿਹੜੀ ਆਪਾਂ ਪ੍ਰੀਵੀਅਸ ਈਅਰ ਦੇ ਪੇਪਰ ਚੱਕ ਲਈ ਤਾਂ ਫਾਈਨੈਂਸ਼ੀਅਲ ਅਕਾਊਂਟਿੰਗ ਆਉਂਦੇ, ਤਾਂ ਆਪਾਂ ਫਾਈਨੈਂਸ਼ੀਅਲ ਅਕਾਊਂਟਿੰਗ 'ਤੇ ਹੀ ਜ਼ੋਰ ਦੇਵਾਂਗੇ। ਬਹੁਤ ਵਧੀਆ ਢੰਗ ਦੇ ਨਾਲ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਤੁਸੀਂ ਬੈਲ ਆਈਕਨ ਦਬਦਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਸਾਰੀ ਨੋਟੀਫਿਕੇਸ਼ਨਸ ਮਿਲ ਸਕਣ। ਬਾਕੀ ਫੇਸਬੁੱਕ ਗਰੁੱਪ ਹੈ, ਟੈਲੀਗ੍ਰਾਮ ਗਰੁੱਪ ਹੈ, ਵਟਸਐਪ ਗਰੁੱਪ ਹੈ, ਸਾਰਿਆਂ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਆ। ਅਤੇ ਮੇਨ ਜਿਹੜੀ ਚੀਜ਼ ਆ, ਤੁਹਾਨੂੰ ਫ੍ਰੀ ਜਿਹੜੀ ਲਾਈਵ ਕਲਾਸ ਆ ਉਹ ਅਨਅਕੈਡਮੀ 'ਤੇ ਜਾ ਕੇ ਤੁਸੀਂ ਮੈਨੂੰ ਫੋਲੋ ਕਰ ਲੈਣਾ। ਉਹਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। ਅਨਅਕੈਡਮੀ ਐਪ ਤੁਸੀਂ ਇੰਸਟਾਲ ਕਰਨੀ ਹੈ ਅਤੇ ਉੱਥੇ ਆਪਾਂ ਲਾਈਵ ਪੜ੍ਹਦੇ ਹਾਂ। ਤੁਸੀਂ ਫ੍ਰੀ ਆਪਣੇ ਲਾਈਵ ਜਿਹੜੇ ਕਲਾਸਾਂ ਵਗੈਰਾ ਦੇਖ ਸਕਦੇ ਹੋ ਅਤੇ ਨਾਲ ਨਾਲ MCQ ਦੇ ਆਨਸਰ ਦੇ ਸਕਦੇ ਹੋ। ਡਾਊਟ ਕਲੀਅਰਿੰਗ ਸੈਸ਼ਨ ਸਾਰਾ ਕੁਝ ਉੱਥੇ ਨਾਲ ਦੀ ਨਾਲ ਹੁੰਦਾ ਰਹਿੰਦਾ ਗਾ। ਸੋ ਬਹੁਤ ਵਧੀਆ ਢੰਗ ਦੇ ਨਾਲ ਆਪਾਂ ਅਕਾਊਂਟਸ ਪੜ੍ਹਾਂਗੇ। ਸੋ ਜਲਦੀ ਤੋਂ ਜਲਦੀ ਲਿੰਕ ਨੂੰ ਤੁਸੀਂ ਫੋਲੋ ਕਰ ਲਓ। ਬਾਕੀ ਵਟਸਐਪ ਗਰੁੱਪ ਜਾਂ ਟੈਲੀਗ੍ਰਾਮ ਗਰੁੱਪ, ਉੱਥੇ ਵੀ ਮੈਂ ਵੀਡੀਓਜ਼ ਦੇ ਲਿੰਕ ਵਗੈਰਾ ਪਾਉਂਦਾ ਰਹਿੰਦਾ। PDF ਵਗੈਰਾ ਤੁਹਾਨੂੰ ਸਾਰੀ ਅਵੇਲੇਬਲ ਹੋਵੇਗੀ। ਸੋ ਬਹੁਤ ਵਧੀਆ ਢੰਗ ਦੇ ਨਾਲ ਕਰਾਂਗੇ। ਬਾਕੀ ਨਾਲ ਨਾਲ ਆਪਣੀ ਟੀਮ ਹੈ, ਤੁਹਾਨੂੰ ਪਤਾ ਹੈ ਕਿ ਜਿਵੇਂ ਟੀਮ ਪੂਰਾ ਕੰਮ ਕਰ ਰਹੀ ਹੈ। ਕਰੰਟ ਅਫੇਅਰਸ ਹੋ ਗਏ, ਡੇਲੀ ਕਰੰਟ ਅਫੇਅਰਸ ਹੋ ਗਏ, ਅਜੇ ਸਿਡਾਣਾ ਸਰ ਕਰਵਾ ਰਹੇ ਨੇ। ਇਸੇ ਤਰ੍ਹਾਂ ਹਿਸਟਰੀ ਹੈ ਜਿਹੜੀ ਰਮਨ ਸਰ ਕਰਵਾ ਰਹੇ ਨੇ, ਅਤੇ ਜੀਓਗ੍ਰਾਫੀ ਅਤੇ ਇਨਵਾਇਰਮੈਂਟ ਵੀ ਜਲਦੀ ਹੀ ਆ ਰਿਹਾ ਹੈਗਾ, ਕਿਉਂਕਿ ਉਹਦੇ ਵੀ ਗੱਲ ਇੱਕ ਆਪਣੇ ਟੀਚਰ ਸਾਹਿਬਾਨ ਨਾਲ ਚੱਲ ਰਹੀ ਹੈ। ਸੋ ਬਹੁਤ ਵਧੀਆ ਢੰਗ ਦੇ ਨਾਲ ਆਪਾਂ ਅਨਅਕੈਡਮੀ 'ਤੇ ਇੱਕ ਟੀਮ ਵਰਕ ਦੇ ਤੌਰ 'ਤੇ ਕੰਮ ਕਰ ਰਹੇ ਹਾਂ। ਸੋ 4:30 ਵਜੇ ਕਲਾਸ ਹੋਵੇਗੀ ਅੱਜ। ਸੋ ਜਲਦੀ ਤੋਂ ਜਲਦੀ ਉੱਥੇ ਜਾ ਕੇ ਤੁਸੀਂ ਲਿੰਕ 'ਤੇ ਕਲਿੱਕ ਕਰਕੇ ਨੋਟੀਫਾਈ ਕਰ ਲਓ ਤਾਂ ਕਿ ਤੁਹਾਡਾ ਰਿਮਾਈਂਡਰ ਲੱਗ ਜਾਵੇ। ਰਿਮਾਈਂਡਰ ਲੱਗ ਜੂਗਾ ਤੁਹਾਨੂੰ ਅੱਧਾ ਘੰਟਾ ਪਹਿਲਾਂ, ਜਿਹੜਾ ਮੈਸੇਜ ਵਗੈਰਾ ਆ ਜੂਗਾ। ਰਾਈਟ, ਸਾਰੇ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਆ। ਜੇਕਰ ਫਿਰ ਵੀ ਤੁਹਾਨੂੰ ਕੋਈ ਵੀ ਕੁਐਰੀ ਵਗੈਰਾ ਹੈਗੀ, ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ। WhatsApp ਦਾ ਜਿਹੜਾ ਨੰਬਰ ਆ ਤੁਹਾਨੂੰ ਮੈਂ ਦੱਸ ਦਿੰਦਾ, 79 86 90 65 66, ਠੀਕ ਹੈ। ਸੋ ਇਹ ਤੁਸੀਂ ਕਰ ਸਕਦੇ ਹੋ ਇਸ 'ਤੇ 7986906566। ਇੱਥੇ ਤੁਸੀਂ ਮੈਸੇਜ ਕਰ ਸਕਦੇ ਹੋ, ਕਾਲ ਵਗੈਰਾ ਨਾ ਕਰੋ, ਵੈਸੇ ਵੀ ਮਿਲੇਗੀ ਨਹੀਂ। ਰਾਈਟ, ਸੋ ਇੱਥੇ ਕੋਈ ਵੀ ਕੁਐਰੀ ਵਗੈਰਾ ਜੇਕਰ ਤੁਹਾਨੂੰ ਅਨਅਕੈਡਮੀ 'ਤੇ ਵੀਡੀਓ ਵਗੈਰਾ ਨਹੀਂ ਮਿਲਦੀ ਜਾਂ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਵੀ ਪੁੱਛ ਸਕਦੇ ਹੋ। ਸਾਰਾ ਕੁਝ ਤੁਹਾਨੂੰ ਪ੍ਰੋਵਾਈਡ ਕਰ ਦਿੱਤਾ ਜਾਵੇਗਾ। ਸੋ ਥੈਂਕ ਯੂ ਵੈਰੀ ਮੱਚ। ਆਪਾਂ ਹੋਰ ਨਵੀਂ ਵੀਡੀਓ ਨਾਲ ਮਿਲਦੇ ਰਹਾਂਗੇ ਇਸੇ ਤਰੀਕੇ ਦੇ ਨਾਲ। ਬਾਬਾ ਮਿਹਰ ਕਰੇ।